डीएमसी हस्पताल च इलाज अधीन बापू सूरत सिंह खालसा नूं भेजिया घर। इस करके उन्हां नूं उत्थे उन्हां दे घर तकर नाल साडे ऑफिसर वी नाल गए हैं, क्योंकि रस्ते दे विच जद तकर वो फैमिली उहदी उत्थे है, इक इन्हां ने हैंडिंग ओवर दा सर्टिफिकेट हुंदा है, वो फैमिली नूं वो हैंड ओवर करके ते फिर उद्दो वापस घर जाणगे, पिंड दे गुरु घर च मत्था टेकणगे। उस तो बाद कुछ दिन घरे आराम करन तो बाद इन्हां नूं कौमी इंसाफ मोर्चे ते लिजाया जाएगा। अंदर साढ़े बजुर्ग जिहड़े मंजिआं च पए ऐ उन्हां नूं किन्ना चिर हो गया भुख हड़ताल ते हुण उन्हां ने भुख हड़ताल छड्ड दी। समर्थकां ने कीती फुल्लां दी वर्खा। लुधियाना दे डीएमसी च इलाज अधीन बापू सूरत सिंह खालसा नूं करीब 8 साल बाद जगराओं दे उन्हां दे पिंड हसनपुर भेज दिता गया। वड्डी गिणती च सिख जथेबंदियां दे नुमाइंदियां अते उन्हां दे समर्थकां ने बापू सूरत सिंह खालसा ते फुल्लां दी वर्खा करके उन्हां दा स्वागत किया। मीडिया नाल गलबात करदिआं कौमी इंसाफ मोर्चे दे नुमाइंदियां ने की दस्सिया, आओ सुणदे हां। तुसीं सारिआं ने साथ दित्ता है। पिछले दिनां दे विच लोकतांत्रिक ढंग दे नाल सिख संगतां ने एक संघर्ष किया। असी नौ बंदी सिंघां दी रिहाई लई ते श्री गुरु ग्रंथ साहिब जी दे इंसाफ लई मोर्चा लाया सी, पर सरकार ने एक तरीके नाल पिछले कई सालां तों बापू सूरत सिंह खालसा जी नूं बंदी बनाया होया सी। सो अज एक अंशक जित जिहड़ी हैगी आ उहदी शुरुआत होई है। किसी ने कहा जली शमा आए परवाने, आगाज तो अच्छा हुआ अंजाम खुदा जाए। एक कौमी इंसाफ मोर्चे की पहली जीत होएगी और इसके अलावा पहला बंदी सिंह रिहा, इसे तरह से इन्हू की रिहाई हो जाएगी। इन्हू पिंड लैके जा रहे हैं, घर जाएंगे, पिंड के गुरु घर च मत्था टेकणगे। उस तो बाद कुछ दिन घरे आराम करन तो बाद इन्हां नूं कौमी इंसाफ मोर्चे ते लिजाया जाएगा। सेहत इन्हां दी बहुती ठीक नहीं है, व्हील चेयर ते पा के लैके आए हां। देख लो जे कोई हिंदू है जां कोई होर है, साडी एडी त्रासदी है कि सानूं अंदर जाण तों रोक रहे है कि दसो अंदर कोई होर है, अंदर कोई होर है। असीं सानूं पुछदे वी अंदर कोई होर है, अंदर साडे बजुर्ग जिहड़े मंजिआं च पए ऐ उहनां नूं किन्ना चिर हो गया भुख हड़ताल ते हुण उहनां ने भुख हड़ताल छड्ड दी। ते इह देखो सारे तमाशे वाला काम है सारा, इह जिन्ना बणाई जांदा प्रशासन नालों, इहनां दे शायद ना हक च होवे गल, इहनां ने ना आपदे मनों इह काम करिआ होवे, पर जिहड़े इहनां दे सिंघां दे अधिकारी हैगे उह देखो आर एस एस वालिआं दे मगर लगे होए ऐ ਵੀ ਬਾਪੂ ਸੂਰਤ ਸਿੰਘ ਦਾ ਦੱਸੋ ਇੱਥੋਂ ਜਾਣ ਨਾਲ ਘਰੇ ਜਾਣ ਨਾਲ ਬਾਪੂ ਸੂਰਤ ਸਿੰਘ ਵਿਚਾਰਾ ਸਾਹ ਦਾ ਫਰੋੜੀ ਜਾਂਦਾ, ਉਹ ਦੱਸ ਕੇ ਕੋਲ ਚਲਾ ਦੂ ਇੱਥੋਂ ਜਾ ਕੇ। ਸਾਡੀ ਕੌਮ ਦੀ ਇੰਨੀ ਤ੍ਰਾਸਦੀ, ਫਿਰ ਇਹ ਸਾਨੂੰ ਆਹਦੇ ਵੀ ਇਹ ਅੱਤਵਾਦੀ ਬਣਦੇ ਆ, ਵੱਖਵੰਦੀ ਬਣਦੇ ਆ, ਉਦੋਂ ਬਾਅਦ ਦੱਸੋ ਵੀ ਇਹ ਹੁਣ ਖਾਲਸਾ ਪੰਥ ਕਿੱਧਰ ਨੂੰ ਇਹ ਸਾਡੇ ਭਰਾ ਭੇਜ ਰਹੇ ਹੈ ਜਾਂ ਇਹਨਾਂ ਦੇ ਜਿਹੜੇ ਵੱਡੇ ਅੱਕ ਆ ਵੱਡੇ ਲੀਡਰਾਂ ਦੇ ਅੱਕ ਹੈ ਉਹ ਭੇਜ ਰਹੇ ਹੈ। ਦੇਖੋ ਹੋਰ ਕੋਈ ਜਾਵੇ ਮੋਨਾ ਜਾਵੇ, ਇਹਨਾਂ ਨੇ ਇੱਕ ਦੀ ਤਲਾਸ਼ੀ ਲਈ ਹੈ ਤਾਂ ਦੱਸੋ ਆਹ ਸਾਰੇ ਜਿੰਨੇ ਖੜੇ ਹੈ ਉੱਥੇ, ਹੋ ਸਕਦਾ ਜਦੋਂ ਸਾਡੇ ਸਿੰਘ ਅੰਦਰ ਗਏ ਹੈ ਉਹਨਾਂ 'ਚੋਂ ਕੋਈ ਇਹ ਜਿੱਥੇ ਜਿਹੜਾ ਤੁਸੀਂ ਇਹਦੋ ਆਰ ਐਸ ਐਸ ਦਾ ਗੜ੍ਹ ਹੈ ਉਹ ਵੀ ਜੇ ਕਿਸੇ ਨੇ ਆਉਣਾ ਤਾਂ ਅੱਜ ਦਾ ਲਾ ਲਓ, ਅੱਜ ਆਈਆਂ ਹੋਈਆਂ ਫੌਜਾਂ ਬਾਹਲੇ ਦੂਰੋਂ ਆਏ ਹੈ ਅਤੇ ਆਏ ਵੀ ਬੜੇ ਅਸੀਂ ਮੁਸ਼ਕਲ ਨਾਲ ਹੈ, ਪਰ ਪਾਤਸ਼ਾਹ ਨੇ ਭਾਉਂ ਤੇ ਇੱਥੇ ਤੁਹਾਡੀ ਧਰਤੀ 'ਤੇ, ਅਤੇ ਜੇ ਤੁਸੀਂ ਵੀ ਆਉਣਾ ਤਾਂ ਅੱਜ ਤੁਸੀਂ ਵੀ ਸਾਡੇ ਨਾਲ ਦੋ ਹੱਥ ਦੇਖ ਲਿਓ। ਰਹੀ ਗੱਲ ਹੁਣ ਪ੍ਰਸ਼ਾਸਨ ਦੀ, ਪ੍ਰਸ਼ਾਸਨ ਸਾਨੂੰ ਇਹ ਇਸ ਦੇਸ਼ ਦੇ ਵਾਸੀ ਮੰਨਦੇ ਆ ਕਿ ਨਹੀਂ, ਪਹਿਲਾਂ ਤਾਂ ਇੱਕ ਗੱਲ ਦਾ ਜਵਾਬ ਇਹ ਮੈਂ ਸਰਕਾਰ ਨੂੰ ਮੰਗਦਾ ਸਰਕਾਰ ਤੋਂ, ਤੇ ਦੂਜਾ ਵੀ ਜਿਹੜਾ ਭਰਾ ਮਾਰੂ ਜੰਗ ਕਿੰਨਾ ਚਿਰ ਕਰਾਉਂਗੇ, ਅਸੀਂ ਕੋਈ ਇਹਨਾਂ ਤੇ ਕੋਈ ਬਾਤ ਨਹੀਂ ਕਰਦੇ, ਪਰ ਇਹ ਕਿੰਨਾ ਚਿਰ ਚਲਾਉਂਗੇ ਇਹ ਭਰਾ ਮਾਰੂ ਜੰਗ, ਆਖਰ ਨੂੰ ਖਾਲਸਾ ਪੰਥ ਤਿਆਰ ਹੋਈ ਜਾਂਦਾ, ਆਹ ਤੁਹਾਡੀਆਂ ਜੇਲ੍ਹਾਂ ਤੁਹਾਡੀਆਂ ਪੁਲਿਸਾਂ ਸਾਡੇ ਕਿਸੇ ਕੰਮ ਨਹੀਂ ਆਉਣੀਆਂ। ਉੱਥੇ ਦੂਜੇ ਪਾਸੇ ਪੁਲਿਸ ਕਮਿਸ਼ਨਰ ਲੁਧਿਆਣਾ ਮਨਦੀਪ ਸਿੰਘ ਸਿੱਧੂ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ। ਇਹ ਇੱਥੇ ਹਸਪੀਟਲ ਦਾਖਲ ਸੀ ਪਿਛਲੇ ਕਰੀਬ 7-8 ਸਾਲ ਤੋਂ, ਤੇ ਉਹਨਾਂ ਦਾ ਮੈਡੀਕਲ ਪਿਛਲੇ ਸਨਿਚਰਵਾਰ ਨੂੰ ਮੈਡੀਕਲ ਲਈ ਇਹ ਸਾਰੇ ਇਹਨਾਂ ਨੂੰ ਲੈਣ ਲਈ ਆਏ ਸੀ, ਉਹਨਾਂ ਨੂੰ ਦੱਸਿਆ ਸੀ ਕਿਉਂਕਿ 7 ਸਾਲ ਤੋਂ ਇੱਥੇ ਦਾਖਲ ਹੈ ਅਤੇ ਉਹਨਾਂ ਦਾ ਮੈਡੀਕਲ ਕਰਾਉਣਾ ਬੜਾ ਜ਼ਰੂਰੀ ਹੈ, ਅਤੇ ਅੱਜ ਮੈਡੀਕਲ ਦੀ ਰਿਪੋਰਟ ਆ ਗਈ ਸੀ, ਉਹਦੇ ਵਿੱਚ ਇਹਨਾਂ ਦੀਆਂ 2-3 ਡਿਜ਼ੀਜ਼ ਉਹਨਾਂ ਨੇ ਦੱਸੇ ਆ
ਜਿਹੜੇ ਉਹ ਉਹਨਾਂ ਦੀ ਪ੍ਰੋਪਰ ਕੇਅਰ ਦੀ ਗੱਲ ਦੱਸੀ ਹੈ ਅਤੇ ਅੱਜ ਇੱਥੋਂ ਇਹ ਲੈ ਕੇ ਇਹਨਾਂ ਦੇ ਪਿੰਡ ਹਸਨਪੁਰ ਹੈ ਜਿਹੜਾ ਜਗਰਾਉਂ ਦੇ ਵਿੱਚ ਹੈ ਉੱਥੇ ਉਹ ਉਹਨਾਂ ਨੂੰ ਵਾਪਸ ਲੈ ਗਏ। ਕਰਾਊਡਡ ਪਲੇਸਿਸ ਦੇ ਵਿੱਚੋਂ ਅਵੋਇਡ ਕਰਨਾ ਚਾਹੀਦਾ, ਇਨਫੈਕਸ਼ਨ ਨਾ ਉਹ ਕੈਚ ਕਰ ਜਾਣ, ਤੇ ਦੂਜਾ ਲੌਂਗ ਡਿਸਟੈਂਸ ਟਰੈਵਲ ਕਰਨ ਤੋਂ ਵੀ ਡਾਕਟਰਸ ਨੇ ਕਿਹਾ ਵੀ ਉਹ ਨਾ ਕਰਨ, ਕਿਉਂਕਿ ਇਹਨਾਂ ਦੀ MRIs ਤੇ ਹੋਰ ਬਹੁਤ ਕੁਛ ਕਈ ਜਿਹੜੇ ਟੈਸਟ ਹੋਏ ਆ ਤੇ ਦੋ ਤਿੰਨ ਇਹਨਾਂ ਨੂੰ ਸਵੀਅਰ ਡਿਜ਼ੀਜ਼ ਆ, ਪ੍ਰੋਸਟੇਟ ਦਾ ਵੀ ਹੈ ਤੇ ਸਪਾਈਨ ਦਾ ਵੀ ਹੈ ਤੇ ਹੋਰ ਵੀ ਆ। ਉਹ ਡਾਕਟਰਸ ਨੇ ਇਹ ਸੁਜੈਸਟ ਕੀਤਾ ਵੀ ਇਹਨਾਂ ਨੂੰ ਪ੍ਰੋਪਰ ਮੈਡੀਕਲ ਕੇਅਰ ਦੀ ਲੋੜ ਹੈ, ਤੇ ਉਹ ਜਿਹੜੇ ਉਹਦੀ ਫੈਮਿਲੀ ਨੇ ਵੀ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਇਹਨਾਂ ਨੂੰ ਪ੍ਰੋਪਰ ਕੇਅਰ 'ਚ ਰੱਖਾਂਗੇ, ਕਿਉਂਕਿ ਮਕਸਦ ਇਹ ਸੀ ਵੀ ਇੰਨੇ ਸਾਲਾਂ ਤੋਂ ਇੱਥੇ ਦਾਖਲ ਸੀ ਤੇ ਜੇ ਜਾਣਾ ਚਾਹੁੰਦੇ ਆ ਤਾਂ ਪ੍ਰੋਪਰ ਮੈਡੀਕਲ ਐਡਵਾਈਸ ਦੇ ਨਾਲ ਹੀ ਜਾਣ। ਮਤਲਬ ਫਿਲਹਾਲ ਉਹਨਾਂ ਨੇ ਕਿਹਾ ਸਟੇਬਲ ਹੈ ਪਰ ਸਵੀਅਰ ਡਿਜ਼ੀਜ਼ ਹੈਗੇ ਆ, ਉਹਨਾਂ ਨੂੰ ਪ੍ਰੋਪਰ ਡਾਕਟਰੀ ਦੀ ਕੇਅਰ ਦੀ ਲੋੜ। ਸਰ ਸਿਕਿਉਰਿਟੀ ਵੀ ਮੁਹੱਈਆ ਕਰਵਾਈ ਗਈ ਇੱਥੋਂ ਵੀ ਤੇ ਉੱਥੇ ਅੱਗੇ? ਨਹੀਂ, ਉਹ ਸਿਰਫ ਇਹ ਆ ਵੀ ਕਿਉਂਕਿ DMC ਦੀ ਐਂਬੂਲੈਂਸ ਦੇ ਵਿੱਚ ਹੀ ਇਹਨਾਂ ਨੂੰ ਛੱਡਣ ਗਏ ਆ, ਡਾਕਟਰਸ ਦੀ ਕੇਅਰ ਦੇ ਵਿੱਚ ਹੀ ਛੱਡਣ ਗਏ ਆ, ਤੇ ਇਸ ਕਰਕੇ ਉਹਨਾਂ ਨੂੰ ਉੱਥੇ ਉਹਨਾਂ ਦੇ ਘਰ ਤੱਕ ਨਾਲ ਸਾਡੇ ਅਫਸਰ ਵੀ ਨਾਲ ਗਏ ਆ, ਕਿਉਂਕਿ ਰਸਤੇ ਦੇ ਵਿੱਚ ਜਦ ਤੱਕ ਉਹ ਫੈਮਿਲੀ ਉਹਦੀ ਉੱਥੇ ਹੈ, ਇੱਕ ਇਹਨਾਂ ਨੇ ਹੈਂਡਿੰਗ ਓਵਰ ਦਾ ਸਰਟੀਫਿਕੇਟ ਹੁੰਦਾ, ਉਹ ਫੈਮਿਲੀ ਨੂੰ ਉਹ ਹੈਂਡ ਓਵਰ ਕਰਕੇ ਤੇ ਫਿਰ ਉਹ ਤੋਂ ਵਾਪਸ। ਨਹੀਂ ਨਹੀਂ, ਹਜੇ ਤੱਕ ਦੇਖੋ ਉਹਨਾਂ ਨੂੰ ਸਾਰੀ ਗੱਲ ਡਾਕਟਰ ਦਾ ਅੱਜ ਸਰਟੀਫਿਕੇਟ ਐਡਵਾਈਸ ਜਿਹੜਾ ਦਿੱਤਾ ਇੱਕ ਹਾਈ ਪਾਵਰਡ ਜਿਹੜੀ ਮੈਡੀਕਲ ਟੀਮ ਨੇ ਉਹ ਕੀਤਾ, ਉਹ ਉਹਨਾਂ ਨਾਲ ਸ਼ੇਅਰ ਕਰਤਾ, ਉਹਨਾਂ ਨੂੰ ਉਹ ਦੱਸਤਾ, ਤੇ ਉਹ ਮੈਨੂੰ ਲੱਗਦਾ ਵੀ ਉਹ ਸਾਰੀ ਉਹ ਬਾਪੂ ਦੀ ਸਿਹਤ ਦੀ ਜਿਹੜੀ ਅਸੀਂ ਲੰਮੀ ਉਮਰ ਦੀ ਦੁਆ ਕਰਦੇ ਹਾਂ, ਜਿਵੇਂ ਇੰਨੇ ਸਾਲਾਂ ਤੋਂ ਇੱਥੇ ਇਹ ਸੀਗਾ ਵੀ ਉਹ ਸਿਹਤ ਉਹਨਾਂ ਦੀ ਸਟੇਬਲ ਰਹੇ, ਤੇ ਇੱਕ ਬਾਪੂ ਹੁਣਾਂ ਨੇ ਜਿਹੜੀ ਮੇਨ ਵੱਡੀ ਗੱਲ ਹੈ ਉਹਨਾਂ ਨੇ ਵਾਅਦਾ ਕੀਤਾ ਵੀ ਮਰਨ ਵਰਤ ਨਹੀਂ ਮੈਂ ਰੱਖਣਾ, ਵੀ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਮੈਂ ਮਰਨ ਵਰਤ ਨਹੀਂ ਰੱਖਣਾ ਗਾ, ਇਹ ਗੱਲ ਦਾ ਉਹਨਾਂ ਨੇ ਆਪਦੀ ਸਿਹਤ ਨੂੰ ਧਿਆਨ ਦੇ ਵਿੱਚ ਕਰਦਿਆਂ, ਡਾਕਟਰਸ ਨੂੰ ਪ੍ਰੋਮਿਸ ਕਰਦਿਆਂ, ਤੇ ਜਿਹੜਾ ਮੋਰਚੇ ਵਾਲੇ ਆਏ ਸੀ ਉਹਨਾਂ ਨੂੰ ਵੀ ਇਹ ਗੱਲ ਕਹੀ ਹੈ ਵੀ ਮੇਰੀ ਜਿਹੜੀ ਇਹ ਮੋਰਚੇ ਵੱਲੋਂ ਵੀ ਇਹ ਫੈਸਲਾ ਕੀਤਾ ਹੋਇਆ ਵੀ ਇਹਨਾਂ ਨੇ ਮਰਨ ਵਰਤ ਨਹੀਂ ਦੁਆਰਾ ਕੀਤਾ। ਮੋਰਚੇ ਦੇ ਵੀ ਚੈੱਕਅਪ ਲਈ ਜਾਣਗੇ ਡਾਕਟਰ? ਨਹੀਂ, ਇਹ ਮੋਰਚਾ ਨਹੀਂ ਹਜੇ ਤੱਕ ਕਰੇ ਗਏ ਆ ਜੀ ਹਸਨਪੁਰ ਤੇ, ਉੱਥੇ ਜੇ ਲੋੜ ਪਊਗੀ ਡਾਕਟਰਸ ਉਹਨਾਂ ਨੂੰ ਨਾਲ ਨਾਲ ਚੈੱਕ ਕਰਦੇ ਰਹਿਣਗੇ। ਏਵਨ ਮੀਡੀਆ ਲਈ ਲੁਧਿਆਣਾ ਤੋਂ ਦਿਵਿਆਂਸ਼ੂ ਭੰਡਾਰੀ ਦੀ ਖਾਸ ਰਿਪੋਰਟ।